ਬਿਸਮਿਲ੍ਲਾਹਿਰਰਹਿਮਾਨਿਰਰਹੀਮ अस्सलाम वालेकुम। ਅੱਜ ਪਹਿਲੀ ਚੇਤ ਹੈ ਤੇ ਪੰਜਾਬੀ ਸਾਲ ਦਾ ਪਹਿਲਾ ਦਿਨ ਹੈ ਤੇ ਅੱਜ ਪੰਜਾਬ ਕਲਚਰ ਦਿਹਾੜ ਮਨਾਇਆ ਜਾ ਰਿਹਾ ਹੈ ਤੇ ਅਸੀਂ ਬੜੇ ਖੁਸ਼ ਹਾਂ ਕਿ ਜੀ ਪੰਜਾਬ ਕਲਚਰ ਦਿਹਾੜ ਮਨਾਇਆ ਜਾ ਰਿਹਾ ਹੈ ਕਿਉਂਕਿ ਬਲੋਚ ਕਲਚਰ ਦਿਹਾੜ ਜਿਹੜਾ ਉਸ ਤੋਂ ਇਲਾਵਾ ਪਸ਼ਤੂਨ ਸਿੰਧ ਕਲਚਰ ਡੇ ਸਾਰੇ ਮਨਾਏ ਜਾਂਦੇ ਹਨ ਤੇ ਪੰਜਾਬ ਦਾ ਨਹੀਂ ਸੀ ਮਨਾਇਆ ਜਾਂਦਾ ਤੇ ਹੁਣ ਮਨਾਇਆ ਜਾ ਰਿਹਾ ਸੀ ਤੇ ਬੜਾ ਖੁਸ਼ ਹਾਂ। ਤੇ ਨਾਲ ਹੀ ਉਹਦੇ ਇੱਕ ਖਬਰ ਆ ਗਈ ਜੀ, ਸ਼ਾਹ ਮਹਮੂਦ ਕੁਰੈਸ਼ੀ ਸਾਹਿਬ ਨੇ ਪੰਜਾਬ ਨੂੰ ਵੰਡਣ ਦੀ ਗੱਲ ਕਰ ਛੜੀ ਹੈ ਤੇ ਗੁਲਾਮ ਕੌਮਾਂ ਦਾ ਇਹੀ ਮਸਲਾ ਹੁੰਦਾ ਉਹਨਾਂ ਨੂੰ ਜੇ ਉਹਨਾਂ ਨੂੰ ਖੁਸ਼ੀ ਦੀ ਖਬਰ ਮਿਲਦੀ ਹੈ ਤੇ ਨਾਲ ਉਹਨਾਂ ਨੂੰ ਗਮ ਵੀ ਮਿਲ ਜਾਂਦਾ। ਉਹ ਜਿੰਝ ਜਾਂਦੇ ਨਾ ਬੱਕਰੀ ਦੁੱਧ ਵੀ ਦਿੱਤਾ ਹੀ ਤੇ ਮਹਿੰਗਣਾ ਪਾ ਕੇ। ਤੇ ਇਸ ਕਲਚਰ ਦਿਹਾੜ ਦੇ ਹਵਾਲੇ ਨਾਲ ਇੱਕ ਮੈਂ ਨਜ਼ਮ ਲਿਖੀ ਸੀ ਤੇ ਮਜ਼ਾ ਕਰਕਰਾ ਹੋ ਗਿਆ ਹੁਣ ਤੇ ਲੇਕਿਨ ਉਹ ਕਥਾ ਲਿਖਿਆ ਸੀ, ਮੈਂ ਕਥਾ ਤੁਹਾਡੇ ਨਾਲ ਸਾਂਝਾ ਕਰਾਂਗਾ। ਤੇ ਕਥਾ ਇਹ ਸੀ ਕਿ ਤੇਰੀ ਗੁੰਡਾਗਰਦੀ ਜਿਹੜੀ ਉਰਦੂ ਅਤੇ ਇੰਗਲਿਸ਼ ਦੀ ਗੁੰਡਾਗਰਦੀ ਹੈ। ਸਾਨੂੰ ਨਫ਼ਰਤ ਨਹੀਂ ਇੰਗਲਿਸ਼ ਅਤੇ ਉਰਦੂ ਨਾਲ, ਸਾਰੀਆਂ ਜ਼ਬਾਨਾਂ ਨੇ ਅੱਲਾ ਨੇ ਬਣਾਈਆਂ ਨੇ, ਪਰ ਜਦੋਂ ਇਹ ਆਉਂਦੇ ਨਾ ਕਿ ਇੱਕ ਜ਼ਬਾਨ ਜਾਹਲ ਹੈ ਅਤੇ ਦੂਜੀ ਜ਼ਬਾਨ ਬੜੀ ਮਾਮੇ ਹਾਂ ਇਹ ਤਾਂ ਬੜੀ ਅੱਛੀ ਹੈ, ਉਹ ਜ਼ਿਆਤੀ ਹੈ। ਅਸੀਂ ਉਸ ਜ਼ਿਆਤੀ ਨੂੰ ਗੁੰਡਾਗਰਦੀ ਸਮਝਦੇ ਹਾਂ ਅਤੇ ਅਸੀਂ ਇਹਨੂੰ ਕਹਾਂਗੇ। ਅਤੇ ਉਹ ਕਥਾ ਸੀ, ਮੇਰਾ ਤੇਰੀ ਗੁੰਡਾਗਰਦੀ ਮੁੱਕ ਜਾਣੀ, ਮੇਰੀ ਸੁੱਤੀ ਕੌਮ ਹੁਣ ਜਾਗੀ ਏ। ਇਸ ਗੱਲ 'ਤੇ ਸਾਨੂੰ ਮਾਣ ਹੈ ਹੁਣ, ਸਾਡੀ ਮਾਂ ਬੋਲੀ ਪੰਜਾਬੀ ਏ। ਹੁਣ ਰਾਜ ਕਰੇਗੀ ਬੋਲੀ ਮਾਂ, ਤੈਨੂੰ ਨੱਸਣ ਨੂੰ ਨਹੀਂ ਲੱਭਣੀ ਥਾਂ। ਯਾਨੀ ਕਿ ਇਨਸ਼ਾਅੱਲਾ ਸਾਡੀ ਮਾਂ ਬੋਲੀ ਪੰਜਾਬੀ ਪੰਜਾਬ 'ਚ ਨਾਫਜ਼ ਹੋਏਗੀ ਅਤੇ ਇਹ ਸਾਡਾ ਮੁਕੱਦਰ ਹੈ, ਕੋਈ ਇਹਨੂੰ ਰੋਕ ਨਹੀਂ ਸਕਦਾ। ਅਤੇ ਅਰਸ਼ਾਦ ਸੰਧੂ ਸਾਹਿਬ ਨੇ ਇੱਕ ਨਜ਼ਮ ਲਿਖੀ ਸੀ, ਪੰਜਾਬ ਦੀ ਵੰਡ ਨਾ ਮਨਜ਼ੂਰ। ਉਹ ਮੇਰੇ ਇੱਕ ਭਾਈ ਨੇ ਚੌਧਰੀ ਵਹਾਬ ਵੜੈਚ ਸਾਹਿਬ, ਉਹਨਾਂ ਨੂੰ ਨਾ ਉਹ ਮੈਂ ਸਟੇਟਸ 'ਤੇ ਲਾਈ ਵਟਸਐਪ 'ਤੇ ਅਤੇ ਉਹਨਾਂ ਨੇ ਕਿਹਾ ਮੈਨੂੰ ਪੂਰੀ ਨਜ਼ਮ ਪੜ੍ਹਨੀ ਨਹੀਂ ਆਈ। ਅਤੇ ਹਿਸਾਬ ਲਾਓ ਗੁੱਜਰਾਂ ਵਾਲੇ ਦੇ ਵੜੈਚ ਜਦੋਂ ਗੁੱਜਰਾਂ ਵਾਲੇ ਦੇ ਸੰਧੂਆਂ ਦੀ ਗੱਲ ਨਾ ਸਮਝਣ ਅਤੇ ਘੁੰਮਣਾ ਨੂੰ ਸਮਝਾਉਣੀ ਪਵੇ ਪੰਜਾਬੀ ਜ਼ਬਾਨ ਦੇ ਵਿੱਚ, ਤਾਂ ਤੁਸੀਂ ਸਮਝੋ ਪੰਜਾਬੀ ਕਿੰਨੇ ਅਗਲੇ ਲੈਵਲ 'ਤੇ ਗੁਲਾਮੀ ਦੇ ਲੈਵਲ 'ਤੇ ਨੇ। ਇਹ ਤਾਂ ਨਹੀਂ ਉਹ ਵਹਾਬ ਵੜੈਚ ਨੂੰ ਪੜ੍ਹਨੀ ਆਈ, ਔਰ ਅਕਸਰ ਬੰਦਿਆਂ ਨੂੰ ਨਹੀਂ ਪੜ੍ਹਨੀ ਹੁੰਦੀ ਕਿਉਂਕਿ ਸਾਨੂੰ ਬਚਪਨ ਤੋਂ ਪੰਜਾਬੀ ਨਹੀਂ ਪੜ੍ਹਾਈ ਗਈ, ਬਾਕੀ ਹਰ ਸ਼ੈ ਪੜ੍ਹਾਈ ਗਈ ਹੈ। ਬਹਰਹਾਲ ਪੰਜਾਬ ਦੀ ਵੰਡ 'ਤੇ ਤੁਸੀਂ ਅਰਸ਼ਾਦ ਸੰਧੂ ਸਾਹਿਬ ਦੀ ਨਜ਼ਮ ਸੁਣੋ, ਬੜੀ ਅੱਛੀ ਨਜ਼ਮ ਹੈ। ਉਹ ਆਉਂਦੇ ਨੇ ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇੱਕ ਥਾਂ ਰਲ ਕੇ ਚੋਗਾਂ ਚੁਗਦੇ, ਡਾਰ ਨਾ ਮੁੜ ਮੁੜ ਵੰਡੋ। ਇਸ ਧਰਤੀ ਦੇ ਪੁੱਤਰਾਂ ਨੂੰ ਸਰਕਾਰ ਨਾ ਮੁੜ ਮੁੜ ਵੰਡੋ। ਵੰਡਣੇ ਜੇ ਤੇ ਆਪਸ ਦੇ ਵਿੱਚ ਦੁੱਖ ਸੁੱਖ ਆਪਣੇ ਵੰਡੋ। ਚੁੱਲ੍ਹੇ ਚੌਂਕੇ ਵਿਹੜੇ ਅਤੇ ਘਰ-ਬਾਰ ਨਾ ਮੁੜ ਮੁੜ ਵੰਡੋ। ਪਹਿਲਾਂ ਵੀ ਇਸ ਵੰਡ ਨੇ ਸਾਨੂੰ ਲਹੂ ਦੇ ਅਥਰੂ ਦਿੱਤੇ ਸਨ। 47 ਸਾਡਾ ਪੰਜਾਬ ਤਰੋੜਿਆ। ਪਹਿਲਾਂ ਵੀ ਇਸ ਵੰਡ ਨੇ ਸਾਨੂੰ ਲਹੂ ਦੇ ਅਥਰੂ ਦਿੱਤੇ ਸਨ। ਪਹਿਲੀ ਵੰਡੀ ਸ਼ੈ ਨੂੰ ਹੀ ਹਰ ਵਾਰ ਨਾ ਮੁੜ ਮੁੜ ਵੰਡੋ। ਪਹਿਲਾਂ ਵੰਡੀ ਸ਼ੈ ਨੂੰ ਹੀ ਹਰ ਵਾਰ ਨਾ ਮੁੜ ਮੁੜ ਵੰਡੋ। ਇਹ ਪੰਜਾਬ ਤੇ ਦਿਲ ਏ ਸਾਡਾ, ਜੋ ਬਚਿਆ ਏ ਅੱਧਾ। ਬਚਿਆ ਕੁਚਿਆ ਅੱਧਾ ਦਿਲ ਤੇ ਯਾਰ ਨਾ ਮੁੜ ਮੁੜ ਵੰਡੋ। ਇਹ ਧਰਤੀ ਤੇ ਸਾਡੇ ਪੀਰਾਂ ਵਲੀਆਂ ਦੀ ਇਹ ਧਰਤੀ। ਇਹ ਧਰਤੀ ਤੇ ਸਾਡੇ ਪੀਰਾਂ ਵਲੀਆਂ ਦੀ ਇਹ ਧਰਤੀ। ਸਾਡੇ ਪੀਰਾਂ ਵਲੀਆਂ ਦੇ ਦਰਬਾਰ ਨਾ ਮੁੜ ਮੁੜ ਵੰਡੋ। ਸਾਡੇ ਵੀਰਾਂ ਵਰਗੇ 5 ਦਰਿਆਵਾਂ ਦੀ ਲੱਜ ਰੱਖੋ। ਸਾਡੇ ਵੀਰਾਂ ਵਰਗੇ 5 ਦਰਿਆਵਾਂ ਦੀ ਲੱਜ ਰੱਖੋ। ਠੰਡਾ ਪਾਉਂਦੇ ਪਾਣੀ ਠੰਡੇ ਠਾਰ ਨਾ ਮੁੜ ਮੁੜ ਵੰਡੋ। ਠੰਡਾ ਪਾਉਂਦੇ ਪਾਣੀ ਠੰਡੇ ਠਾਰ ਨਾ ਮੁੜ ਮੁੜ ਵੰਡੋ। ਲੌਂਗਾਂ ਦੇ ਲਸ਼ਕਾਰ ਨੇ ਸਾਂਝੇ ਵੰਗਾਂ ਦੇ ਛਨਕਾਰੇ। ਲੌਂਗਾਂ ਦੇ ਲਸ਼ਕਾਰ ਨੇ ਸਾਂਝੇ ਵੰਗਾਂ ਦੇ ਛਨਕਾਰੇ। ਸਾਡੇ ਇਹ ਲਸ਼ਕਾਰ ਤੇ ਇਹ ਛਨਕਾਰ ਨਾ ਮੁੜ ਮੁੜ ਵੰਡੋ। ਰਹਿਤਲ ਬੋਲੀ ਵਾਂਗੂ ਫਨ ਵੀ ਸਾਂਝਾ ਇਹ ਸਰਮਾਇਆ। ਰਹਿਤਲ ਬੋਲੀ ਵਾਂਗੂ ਫਨ ਵੀ ਸਾਂਝਾ ਇਹ ਸਰਮਾਇਆ। ਸੰਧੂ ਵਰਗੇ ਸਾਡੇ ਇਹ ਫਨਕਾਰ ਨਾ ਮੁੜ ਮੁੜ ਵੰਡੋ। ਅਤੇ ਮਾਂ ਬੋਲੀ ਪੰਜਾਬੀ ਦੇ ਇਸ ਦਿਹਾੜ 'ਤੇ ਸਾਰੇ ਪੰਜਾਬੀਆਂ ਨੂੰ ਨਵਾਂ ਪੰਜਾਬੀ ਸਾਲ ਵੀ ਮੁਬਾਰਕ ਹੋਏ। ਨਿਊ ਈਅਰ 'ਤੇ ਸਾਰੇ ਮਨਾਉਂਦੇ ਨੇ ਕਿਉਂਕਿ ਗੋਰੇ ਦਾ ਨਾ ਆਪਣੇ ਆਕਾ ਦੀ ਹਰ ਸ਼ੈ ਨੂੰ ਲੋਕ ਮਨਾਉਂਦੇ ਨੇ ਅਤੇ ਪੰਜਾਬੀਆਂ ਨੂੰ ਅੱਜ ਪਤਾ ਵੀ ਨਹੀਂ ਹੋਣਾ ਕਿ ਅੱਜ ਸਾਡਾ ਸਾਲ ਪੰਜਾਬ ਦਾ ਸ਼ੁਰੂ ਹੋਇਆ। ਨਾ ਸਾਨੂੰ ਪੰਜਾਬੀ ਮਹੀਨੇ ਯਾਦ ਨੇ, ਸਾਨੂੰ ਇੰਗਲਿਸ਼ ਮਹੀਨੇ ਯਾਦ ਨੇ, ਅਰਬੀ ਮਹੀਨੇ ਯਾਦ ਨੇ, ਆਪਣੀ ਧਰਤੀ ਦੀ ਸਾਨੂੰ ਕੋਈ ਸ਼ੈ ਨਹੀਂ ਯਾਦ ਹੈ। ਉਹ ਕਰਨਲ ਇਲਿਆਸ ਜਾਂ ਕੀ ਨਾਂ ਸੀ ਉਹਦਾ, ਬੜਾ ਪਿਆਰਾ ਸ਼ੇਰ ਸੀ। ਉਹਨੇ ਕਿਹਾ ਸੀ, ਕਹਿਣ ਵਿਸਾਖੀ ਢੋਲ ਓ ਯਾਰ, ਨਾ ਕਰ ਟਾਲ ਮਟੋਲ ਓ ਯਾਰ। ਜਿਸ ਧਰਤੀ ਤੂੰ ਖੱਟ ਕੇ ਖਾਵੇਂ, ਬੋਲੀ ਉਹਦੀ ਬੋਲ ਓ ਯਾਰ।
ਯਾਨੀ ਕਿ ਹੁਣ ਪੰਜਾਬੀਆਂ ਨੂੰ ਆਪਣੀ ਮਾਂ ਬੋਲੀ ਵੱਲ ਵਾਪਸ ਹੋਣਾ ਪੈਣਾ, ਔਰ ਇਨਸ਼ਾਅੱਲਾ ਅਸੀਂ ਆਵਾਂਗੇ। ਪੰਜਾਬ ਦਾ ਮੁਕੱਦਰ ਹੈ, ਅਸੀਂ ਇਲਮ ਹਾਸਲ ਇਹਦੇ 'ਚ ਕਰਾਂਗੇ। ਸਾਨੂੰ ਬਲੋਚਾਂ, ਸਿੰਧੀਆਂ, ਪਸ਼ਤੂਨਾਂ, ਪਾਕਿਸਤਾਨ, ਇਸਲਾਮ ਕਿਸੇ ਨਾਲ ਕੋਈ ਨਫ਼ਰਤ ਨਹੀਂ, ਉਰਦੂ ਨਾਲ ਵੀ ਨਫ਼ਰਤ ਨਹੀਂ। ਪਰ ਉਰਦੂ ਜਦੋਂ ਸਾਡੇ ਘਰਾਂ ਦੇ ਵਿੱਚ ਸਾਡੀ ਮਾਂ ਬੋਲੀ ਨੂੰ ਖ਼ਤਮ ਕਰਕੇ, ਸਾਡੇ ਸਕੂਲਾਂ 'ਚ ਖ਼ਤਮ ਕਰਕੇ ਅਤੇ ਸਾਡੇ ਪੰਜਾਬੀਆਂ ਨੂੰ ਜਾਹਲ ਕਹਿ ਕੇ ਉਹਦੀ ਜਗ੍ਹਾ ਉਰਦੂ ਲਏਗੀ ਜਾਂ ਇੰਗਲਿਸ਼ ਲਏਗੀ, ਉਹਦੀ ਅਸੀਂ ਡਟ ਕੇ ਮੁਖਾਲਫਤ ਕਰਾਂਗੇ। ਔਰ ਇਹ ਹੱਕ ਸਾਨੂੰ ਅੱਲਾ ਅਤੇ ਅੱਲਾ ਦੇ ਰਸੂਲ ਅਤੇ ਕੁਰਾਨ ਹਰ ਚੀਜ਼ ਨੇ ਸਾਨੂੰ ਇਹ ਹੱਕ ਦਿੱਤਾ ਹੈ, ਔਰ ਅਸੀਂ ਪੰਜਾਬੀ ਮਾਂ ਬੋਲੀ ਦਾ ਇਹ ਹੱਕ ਲੈ ਕੇ ਰਵਾਂਗੇ। ਠੀਕ ਹੈ, ਅਸਲਾਮ ਵਾਲੇਕੁਮ।